ਹਾਂਜੀ ਸਟੂਡੈਂਟਸ, ਵੈਲਕਮ ਕਰਦੇ ਹਾਂ ਤੁਹਾਡਾ ਤੂੰ ਸਟੱਡੀ ਕਲਾਸ ਯੂਟਿਊਬ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਜਿਹੜੇ ਕਿ ਇੰਡੀਅਨ ਇਕਨੋਮਿਕ, ਠੀਕ ਹੈ, ਇਸ ਦੇ ਤੁਹਾਨੂੰ ਕੁਐਸਚਨਸ ਦੱਸਾਂਗੇ ਕਿਹੜੇ ਕਿਹੜੇ ਇੰਪੋਰਟੈਂਟ ਬਣਦੇ ਨੇ। ਅਤੇ ਜਿਵੇਂ ਸਟੂਡੈਂਟਸ ਤੁਹਾਡੇ ਹੈਗੇ ਨੇ ਪਾਰਟ 2 ਨੇ, ਪਾਰਟ ਏ ਐਂਡ ਬੀ, ਜਿਹਦੇ ਵਿੱਚ ਤੁਹਾਨੂੰ ਪਾਰਟ ਏ ਦੇ ਵਿੱਚੋਂ ਵੀ 4 ਕੁਐਸਚਨ ਆਉਣੇ ਨੇ, ਪਾਰਟ ਬੀ ਦੇ ਵਿੱਚੋਂ ਵੀ 4 ਕੁਐਸਚਨ ਆਉਣੇ ਨੇ। ਅਤੇ ਹਰ ਕੁਐਸਚਨ ਜਿਹੜਾ ਸਟੂਡੈਂਟਸ ਦਾ ਤੁਹਾਡਾ ਜਿਹੜਾ ਕੀ ਹੋਊਗਾ 12 ਮਾਰਕਸ ਦਾ, ਠੀਕ ਹੈ। ਅਤੇ ਜਿਹੜੇ ਪ੍ਰਾਈਵੇਟ ਹੋਣਗੇ ਉਹਨਾਂ ਦਾ ਜਿਹੜੇ ਕਿ 15 ਮਾਰਕਸ ਦਾ ਹੋਊਗਾ। ਅਤੇ ਉਸ ਤੋਂ ਬਾਅਦ ਤੁਹਾਨੂੰ ਆਉਣਗੇ ਸ਼ਾਰਟ ਕੁਐਸਚਨ। ਸ਼ਾਰਟ ਕੁਐਸਚਨ ਤੁਸੀਂ ਸਾਰੇ ਯੂਨਿਟ 'ਤੇ ਕਰਨੇ ਨੇ, ਚਾਹੇ ਏ ਪਾਰਟ 'ਚ ਜਿੰਨੇ ਵੀ ਬਣਦੇ ਨੇ, ਚਾਹੇ ਬੀ ਪਾਰਟ 'ਚ ਜਿਹੜੇ ਵੀ ਚੈਪਟਰਸ ਬਣਦੇ ਨੇ। ਅਤੇ ਲੌਂਗ ਲਈ ਤੁਸੀਂ ਕੋਈ ਇੱਕ ਪਾਰਟ ਵੀ ਐਨ ਚੰਗੇ ਢੰਗ ਨਾਲ ਕਰ ਸਕਦੇ ਹੋ, ਮਤਲਬ ਕਿ ਇੱਕ ਪਾਰਟ ਤੁਸੀਂ ਸਾਰਾ ਕਰ ਲਓ, ਐਵੇਂ ਵੀ ਕਰ ਸਕਦੇ ਹੋ। ਜੇ ਤੁਸੀਂ ਵਿੱਚੋਂ ਵਿੱਚੋਂ ਕੁਐਸਚਨਸ ਦੇਖਣੇ ਨੇ ਤਾਂ ਆਪਾਂ ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ, ਜਿਵੇਂ ਕਿ ਫਸਟ ਹੈ ਇੰਗਲਿਸ਼ ਦੇ ਵਿੱਚ, ਬਟ ਮੈਂ ਪੰਜਾਬੀ 'ਚ ਤੁਹਾਨੂੰ ਦੱਸੂੰਗੀ। ਸੋ ਪਹਿਲਾਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ, ਫਿਰ ਬੱਚੇ ਕਮੈਂਟ ਕਰੀ ਜਾਂਦੇ ਨੇ ਕਿ ਮੈਮ ਤੁਸੀਂ ਪੰਜਾਬੀ 'ਚ ਦੱਸੋ, ਮੈਂ ਬੋਲ ਪੰਜਾਬੀ 'ਚ ਰਹੀ ਹਾਂ। ਓਕੇ, ਹਾਂਜੀ, ਕਰੈਕਟਰਿਸਟਿਕਸ ਹੁੰਦੇ ਨੇ ਵਿਸ਼ੇਸ਼ਤਾਵਾਂ, ਨੇਚਰ ਹੋ ਗਿਆ ਸਰੂਪ। ਇਹ ਕੀ ਹੈ ਕਿ ਭਾਰਤੀ ਜਿਹੜੇ ਕਿ ਇੰਡੀਅਨ ਇਕਨੋਮਿਕ, ਭਾਰਤੀ ਅਰਥ ਵਿਵਸਥਾ, ਭਾਰਤੀ ਅਰਥ ਵਿਵਸਥਾ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਦੱਸੋ, ਅਤੇ ਉਹਦਾ ਕੀ ਸਰੂਪ ਸੀ ਆਜ਼ਾਦੀ ਦੇ ਸਮੇਂ, ਇੰਡੀਪੈਂਡੈਂਸ, ਠੀਕ ਹੈ, ਆਜ਼ਾਦੀ ਦੇ ਸਮੇਂ ਕੀ ਕੀ ਸਰੂਪ ਸੀ, ਇਹਦਾ ਅਤੇ ਕੀ ਵਿਸ਼ੇਸ਼ਤਾਵਾਂ ਸੀ, ਕੀ ਲੱਛਣ ਸੀ, ਇੱਕ ਤਾਂ ਤੁਸੀਂ ਇਹ ਕੁਐਸਚਨ ਕਰ ਲਓ। ਅਤੇ ਇੱਕ ਇਹਦੇ ਵਿੱਚੋਂ ਤੁਸੀਂ ਕਰੋ ਜਿਹੜੇ ਕਿ ਇਹਦੇ ਵਿੱਚੋਂ ਹਰੀ ਕ੍ਰਾਂਤੀ ਵਾਲਾ ਕੁਐਸਚਨ ਕਰੋ, ਅਤੇ ਭੂਮੀ ਸੁਧਾਰ ਕਿਹੜੇ ਕਿਹੜੇ ਕੀਤੇ ਗਏ ਇਹ ਕਰੋ, ਠੀਕ ਹੈ। ਧਿਆਨ ਦੇ ਨਾਲ ਸੁਣੋ ਕਿਹੜੇ ਕਿਹੜੇ ਕੁਐਸਚਨ ਕਹਿ ਰਹੀ ਹਾਂ ਮੈਂ। ਇੱਕ ਤਾਂ ਇਹ ਤਾਂ ਕਰਨਾ ਹੀ ਕਰਨਾ ਫਸਟ ਵਾਲਾ ਤਾਂ, ਕਿ ਭਾਰਤੀ ਅਰਥ ਵਿਵਸਥਾ ਦੀ ਵਿਸ਼ੇਸ਼ਤਾਵਾਂ ਅਤੇ ਜਿਹੜੇ ਕਿ ਇਹਦਾ ਸਰੂਪ, ਅਤੇ ਹਰੀ ਕ੍ਰਾਂਤੀ, ਅਤੇ ਭੂਮੀ ਸੁਧਾਰ, ਅਤੇ ਇਸ ਤੋਂ ਇਲਾਵਾ 1947 ਦੇ ਵਿੱਚ ਜਿਹੜੀ ਪੋਲਿਸੀ ਸੀ ਉਹਦੇ ਵਿੱਚ ਕੀ ਕੀ ਜਿਹੜੇ ਕਿ ਲਿਬਰਲਿਜ਼ਮ ਬਾਰੇ, ਉਹ ਚਲੋ ਜੇ ਤੁਸੀਂ ਛੱਡਣਾ ਤੁਸੀਂ ਛੱਡ ਸਕਦੇ। ਤੁਸੀਂ ਇੱਕ ਇਹ ਕਰ ਲਓ, ਰੋਲ ਐਂਡ ਪ੍ਰੋਬਲਮਸ ਆਫ ਸਮਾਲ ਐਂਡ ਲਾਰਜ ਸਕੇਲ ਇੰਡਸਟਰੀਜ਼, ਜਿਹੜੇ ਕਿ ਵੱਡੇ ਉਦਯੋਗ ਅਤੇ ਛੋਟੇ ਉਦਯੋਗਾਂ ਦੀਆਂ ਕੀ ਕੀ ਸਮੱਸਿਆਵਾਂ ਨੇ, ਠੀਕ ਆ, ਅਤੇ ਕੀ ਕੀ ਰੋਲ ਆ। ਅਤੇ ਇਸ ਤੋਂ ਇਲਾਵਾ ਜਿਹੜੇ ਕਿ ਪਬਲਿਕ ਅਤੇ ਪ੍ਰਾਈਵੇਟ, ਪਬਲਿਕ ਅਤੇ ਪ੍ਰਾਈਵੇਟ ਸੈਕਟਰ ਹੈ ਜਿਹੜਾ ਕਿ ਉਹਦਾ ਦੇਸ਼ ਦੇ ਵਿਕਾਸ ਦੇ ਵਿੱਚ ਕੀ ਯੋਗਦਾਨ, ਮਤਲਬ ਕਿ ਸੈਕਸ਼ਨ ਏ ਦੇ ਇਹ ਸਾਰੇ ਕੁਐਸਚਨਸ ਕਰ ਲਓ, ਇਹੀ ਤੁਹਾਨੂੰ ਸ਼ੋਰਟਲੀ ਵੀ ਇੰਪੋਰਟੈਂਟ ਹੋ ਜਾਣਗੇ, ਠੀਕ ਹੈ। ਸੈਕਸ਼ਨ ਬੀ ਜਾਂ ਏ ਇਹਦੇ ਵਿੱਚ ਇੱਕ ਤੁਸੀਂ ਕਰ ਸਕਦੇ ਹੋ, ਬਾਕੀ ਮੈਂ ਤੁਹਾਨੂੰ ਕੁਐਸਚਨ ਬੋਲਤੇ ਜਿਹੜੇ ਜਿਹੜੇ ਕਰ ਲੈਣੇ ਨੇ, ਠੀਕ ਹੈ। ਉਸ ਤੋਂ ਬਾਅਦ ਸੈਕਸ਼ਨ ਬੀ ਦੇ ਵਿੱਚ ਕਿਹੜੇ ਕਿਹੜੇ ਬਣਦੇ ਨੇ, ਇੱਕ ਤਾਂ ਤੁਹਾਡਾ ਟੈਕਸ ਸਟਰਕਚਰ ਕੀ ਹੋ ਗਿਆ, ਕਰ ਜਿਹੜਾ ਕਿ ਕਰ ਪ੍ਰਣਾਲੀ ਕੀ ਹੈ, ਅਤੇ ਕਰ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਹੋ ਗਈਆਂ, ਠੀਕ ਹੈ। ਅਤੇ ਟੈਕਸ ਰਿਫੋਰਮਸ, ਮਤਲਬ ਕਿ ਕਿਹੜੇ ਕਿਹੜੇ ਟੈਕਸ ਸੁਧਾਰ ਨੇ ਇਹ। ਅਤੇ ਇੱਕ ਇਹਦੇ ਵਿੱਚੋਂ ਅਸੰਤੁਲਿਤ ਪੇਮੈਂਟ ਵਾਲਾ, ਠੀਕ ਹੈ, ਅਸੰਤੁਲਿਤ ਭੁਗਤਾਨ ਵਾਲਾ ਇੱਕ ਇਹ ਕਰ ਲਓ। ਅਤੇ ਇੱਕ ਇਹਦੇ ਵਿੱਚੋਂ ਤੁਸੀਂ ਕਰ ਲਓ ਜਿਹੜੇ ਕਿ ਅਨਇੰਪਲਾਇਮੈਂਟ, ਬੇਰੁਜ਼ਗਾਰੀ ਕੀ ਹੈ, ਠੀਕ ਹੈ, ਗਰੀਬੀ ਕੀ ਹੈ, ਸਰਕਾਰ ਨੇ ਇਹਨਾਂ ਨੂੰ ਦੂਰ ਕਰਨ ਲਈ ਕੀ ਕੀ ਉਪਾਅ ਕੀਤੇ ਨੇ, ਜਾਂ ਤੁਸੀਂ ਕੀ ਸੁਜੈਸ਼ਨ ਦਿੰਦੇ ਹੋ। ਅਤੇ ਪਾਪੂਲੇਸ਼ਨ ਗਰੋਥ, ਜਨਸੰਖਿਆ ਵੱਧ ਰਹੀ ਹੈ, ਇਹਦੀ ਕੀ ਕੀ ਸਮੱਸਿਆਵਾਂ ਨੇ, ਠੀਕ ਹੈ, ਅਤੇ ਕੀ ਕੀ ਕਦਮ ਚੁੱਕ ਸਕਦੇ ਇਹਨਾਂ ਨੂੰ ਹਟਾਉਣ ਦੇ ਲਈ, ਇਹਨਾਂ ਨੂੰ ਘੱਟ ਕਰਨ ਦੇ ਲਈ, ਇਹ ਕੁਐਸਚਨ ਤੁਸੀਂ ਕਰ ਲਓ ਆਪਣੇ। ਥੈਂਕਸ। ਅਤੇ ਜੇ ਸਟੂਡੈਂਟਸ ਆਪਾਂ ਤੁਹਾਡਾ ਪਾਸਿੰਗ ਫਾਰਮੂਲਾ ਲਗਾਈਏ ਤਾਂ ਵੀ ਇਹੀ ਸਭ ਤੋਂ ਬੈਸਟ ਆਈਡੀਆ ਕਿ ਇੱਕ ਤਾਂ ਤੁਸੀਂ ਸ਼ਾਰਟ ਕੁਐਸਚਨ ਸਾਰਿਆਂ ਨੂੰ ਯਾਦ ਕਰੋ ਸੈਕਸ਼ਨ ਏ ਐਂਡ ਬੀ ਦੇ, ਅਤੇ ਲੌਂਗ ਦੇ ਲਈ ਸੈਕਸ਼ਨ ਏ ਚੰਗੇ ਢੰਗ ਦੇ ਨਾਲ ਕਰ ਲਓ, ਕੋਈ ਵੀ ਇੱਕ ਸੈਕਸ਼ਨ ਜੇ ਤੁਹਾਨੂੰ ਟਾਈਮ ਦੀ ਸ਼ੋਰਟੇਜ ਲੱਗਦੀ ਆ, ਜਾਂ ਬੀ ਸੈਕਸ਼ਨ ਕਰ ਲਓ, ਜਾਂ ਜਿਹੜੇ ਜਿਹੜੇ ਕੁਐਸਚਨ ਮੈਂ ਤੁਹਾਨੂੰ ਬੋਲੇ ਨੇ ਇਹ ਯਾਦ ਕਰ ਲਓ, ਸ਼ਾਰਟ ਸਭ ਦੇ ਪੜ ਲਓ, ਠੀਕ ਹੈ। ਪਾਸਿੰਗ ਫਾਰਮੂਲੇ 'ਚ ਤੁਹਾਡਾ ਇਹ ਆਊਗਾ ਕਿ ਸ਼ਾਰਟ ਤੁਹਾਡੇ ਸਾਰੇ ਕਵਰ ਹੋ ਜਾਣਗੇ। ਦੇਖੋ ਸ਼ਾਰਟ ਕੁਐਸਚਨਸ ਆਉਣਗੇ ਤੁਹਾਨੂੰ ਜਿਹੜੇ ਕਿ 2-2 ਮਾਰਕਸ ਦੇ, ਜਿਹੜੇ 11 ਕੁਐਸਚਨ ਹੋ ਗਏ 22 ਮਾਰਕਸ ਦੇ, ਪਾਸਿੰਗ ਮਾਰਕਸ ਤੁਹਾਨੂੰ ਚਾਹੀਦੇ ਨੇ ਜਿਹੜੇ ਕਿ 25 ਪ੍ਰਾਈਵੇਟ ਵਾਲੇ ਨੂੰ, ਅਤੇ ਰੈਗੂਲਰ ਵਾਲੇ ਬੱਚਿਆਂ ਨੂੰ ਚਾਹੀਦੇ ਨੇ ਜਿਹੜੇ ਕਿ
35, ਠੀਕ ਹੈ। ਅਤੇ ਇਹ ਤੁਸੀਂ ਕਰ ਲਓ, ਜੇ ਤੁਸੀਂ ਸੈਕਸ਼ਨ ਏ ਵੀ ਚੰਗੇ ਢੰਗ ਨਾਲ ਕਰ ਲਿਆ, 12 ਦੇ ਦੋ ਕੁਸ਼ਚਨ ਵੀ ਕਰਦਾ, 24 ਦਾ ਇੱਥੋਂ ਹੋ ਗਏ, ਬਾਕੀ ਸ਼ੋਰਟ 'ਚ ਆਰਾਮ ਨਾਲ ਪਾਸ ਹੋ ਜਾਓਗੇ। ਅਤੇ ਬਾਕੀ ਜਿਹੜੇ ਕੁਸ਼ਚਨ ਮੈਂ ਬੋਲਣ ਜਾਂ ਫਿਰ ਤੁਸੀਂ ਉਹ ਕਰ ਲਓ, ਠੀਕ ਹੈ। ਇਹ ਤੁਹਾਡਾ ਪਾਸਿੰਗ ਫਾਰਮੂਲਾ।